ਹਾਂਜੀ ਹਾਂਜੀ ਉਹਦੇ ਬਾਰੇ ਸਾਨੂੰ ਵਿਸਤਾਰ ਨਾਲ ਦੱਸੋ। ਜਿੱਦਾਂ ਮੈਂ ਨਾ ਤਜਰਬਾ ਕੀਤਾ ਉਹਦੇ ਬਾਗ ਦੇ ਵਿੱਚ, ਅਸੀਂ 4 ਸਾਲ ਪਹਿਲਾਂ ਉਹਨੇ ਡੇਜ਼ੀ ਲਾਇਆ ਸੀਗਾ। ਉਦੋਂ ਮੈਨੂੰ ਕੋਈ ਜ਼ਿਆਦਾ ਪਤਾ ਨਹੀਂ ਸੀ ਵੀ ਇਹ ਜੱਟੀ ਖੱਟੀ ਦੇ ਕਿ ਕਰੀਜ਼ਲ ਦੇ ਹੈਗਾ। ਅਤੇ ਜਦੋਂ ਮੈਂ ਉਹ ਪਤਾ ਕੀਤਾ ਡਾਕਟਰ ਹਰਿਮੰਦਰ ਤੋਂ, ਕਹਿੰਦੇ ਵੀ ਕਰੀਜ਼ਲ ਦੇ ਸੀਗੇ, ਉਹਦੇ 'ਚ ਇੱਕ ਬੂਟਾ ਵੀ ਫਾਈਟੋਫਲੋਰੇਜ਼ ਨਹੀਂ ਗਿਆ। ਕਿ ਹਾਲਾਂਕਿ ਉਹ ਪਲਾਂਟ ਜਿਹੜੇ ਮੈਂ ਲਾਏ ਆ ਉਹ ਪੂਰੀ ਤਰ੍ਹਾਂ ICU ਜੈਰਮੰਦਰ ਹਸਪਤਾਲ ਵਿੱਚ ਬੰਦਾ ਹੀਰ ਦੇ ਸਵਾਂ ਦਿੰਦਾ ਦਾ ਬਾਗ ਉਹ ਇੱਦਾਂ ਹੈਗਾ। ਅਤੇ ਉਹਦੇ ਵਿੱਚ ਅਸੀਂ ਉਹ ਫਿਲਰ ਭਰੇ ਡੇਜ਼ੀ ਦੇ, ਅਸੀਂ 50 ਬੂਟੇ ਪਤਾ ਨਹੀਂ 75 ਬੂਟੇ ਭਰੇ ਸੀ। ਉਹਦੇ 'ਚ ਇੱਕ ਵੀ ਬੂਟਾ ਫਾਈਟੋਫਲੋਰਾ ਦਾ ਨਹੀਂ ਮਿਲਿਆ। ਕਿਨੋਂ ਅੱਜ ਵੀ ਜਦੋਂ ਲਿਆਉਂਦੇ ਹਾਂ ਜਾਂ ਤਿਆਰ ਹੋ ਜਾਂਦਾ ਉਹਦੇ 'ਚ ਫਾਈਟੋਫਲੋਰਾ ਦਾ ਮਾਰਕ ਹੈਗਾ। ਪਰ ਜੇ ਅਸੀਂ ਫਿਰ ਟਰਾਇਲ ਕੀਤਾ ਰਾਜੀਵ ਨਾਲ ਹੀ ਮੈਂ ਸਲਾਹ ਕੀਤੀ, ਅਸੀਂ ਜਦੋਂ ਮਾਲ ਤੋਂ ਕਿਨੋਂ ਵੀ ਕਰੀਜ਼ਲ 'ਤੇ ਲਿਆ ਕੇ ਉਹਦੇ 'ਚ ਲਾਇਆ, ਪਰ ਉਹ ਜੇ ਐਗ ਵੀ ਲਾਇਆ, ਪਰ ਉਹਦੇ 'ਚ ਜਿਹੜੇ ਫਿਲਰ ਲਾਏ ਆ ਨਵੇਂ, ਜਿਵੇਂ ਉਹਦੇ 'ਚ 6-6 ਮਹੀਨੇ ਦੇ ਹੋਏ ਆ, ਉਹਦੇ 'ਚ ਸਾਡੇ ਕੋਈ ਕਰੀਜ਼ਲ ਵਾਲਾ ਬੂਟਾ ਮਰਿਆ ਨਹੀਂ ਹੈਗਾ। ਅਤੇ ਜਿਹੜਾ ਕਰੀਜ਼ਲ 'ਤੇ ਹੈਗਾ ਡੇਜ਼ੀ, ਉਹਦਾ ਫਰੂਟ ਤੁਹਾਡੀ ਜੱਟੀ ਗੱਡੀ ਦੇ ਵੀ ਬਰਾਬਰ ਆ ਰਿਹਾ। ਹਾਲਾਂਕਿ ਸਾਡੇ ਏਰੀਏ ਦੇ ਵਿੱਚ PH ਵੀ 8.5 ਹੈਗੀ। ਉਹਦੇ ਬਾਰੇ ਵਿਸਤਾਰ ਨਾਲ ਦੱਸੋ ਵੀ ਸਾਨੂੰ ਜ਼ਮੀਨ ਦੇ ਟੈਸਟਾਂ ਮੁਤਾਬਕ ਕਰੀਜ਼ਲ ਜਾਂ ਜੱਟੀ ਗੱਡੀ ਚੁਣਨਾ ਚਾਹੀਦਾ ਜਾਂ ਕਿਉਂ। ਦੇਖੋ, ਯੂਨੀਵਰਸਿਟੀ ਦੀ ਜਿਹੜੀ ਮੋਟੀ ਜਿਹੀ ਸਿਫਾਰਿਸ਼ ਹੈ ਕਿ ਜੇਕਰ PH 8 ਤੋਂ ਘੱਟ ਹੈ ਤਾਂ ਕਰੀਜ਼ੋ ਲਾਓ। ਅਤੇ ਕਰੀਜ਼ੋ ਨੂੰ ਸਿਫਾਰਿਸ਼ ਕਰਨ ਦਾ ਕਾਰਨ ਹੀ ਮੇਨ ਇਹੀ ਸੀਗਾ ਕਿ ਇਹਦੇ ਉੱਤੇ ਫਲਾਂ ਦੀ ਕੁਆਲਿਟੀ ਵੀ ਚੰਗੀ ਹੈ ਅਤੇ ਫਾਈਟੋਫਥੋਰਾ ਵੀ ਇਹਨੂੰ ਨਹੀਂ ਪੈਂਦਾ। ਸੋ ਦੋ ਹੀ ਕਾਰਨ ਸੀਗੇ, ਝਾੜ ਵੀ ਚੰਗਾ ਵਾ, ਲਗਭਗ ਖੱਟੀ ਦੇ ਬਰਾਬਰ ਹੀ ਹੈ, ਥੋੜ੍ਹਾ ਬਹੁਤਾ ਘੱਟ ਵੀ ਜਾਂਦਾ ਕਈ ਥਾਵਾਂ 'ਤੇ। ਕੁਆਲਿਟੀ ਇਹਦੀ ਬੈਟਰ ਹੈ, ਛਿੱਲ ਪਤਲੀ ਰਹਿੰਦੀ ਹੈ, ਮਿਠਾਸ ਜ਼ਿਆਦਾ ਆਏਗੀ ਅਤੇ ਫਾਈਟੋਫਥੋਰਾ ਨਾਂ ਦੇ ਬਰਾਬਰ ਹੀ ਹੋਏਗਾ, ਜੱਟੀ ਖੱਟੀ ਦੇ ਕੰਪੈਰੇਟਿਵਲੀ ਨਾਂ ਦੇ ਬਰਾਬਰ ਹੀ ਹੋਏਗਾ। ਤੁਹਾਡੀ ਖੇਤ ਦੇ ਵਿੱਚ ਜੇਕਰ 8.5 ਦੇ ਉੱਪਰ ਚੰਗਾ ਚੱਲ ਰਿਹਾ ਤਾਂ ਬਹੁਤ ਚੰਗੀ ਗੱਲ ਆ, ਪਰ ਯੂਨੀਵਰਸਿਟੀ ਸਿਫਾਰਿਸ਼ ਨਹੀਂ ਕਰਦੀ ਵੀ ਜਿੱਥੇ ਸਾਲਟ ਹੈਗਾ ਉੱਥੇ ਕਰੀਜ਼ੋ ਲਾਇਆ ਜਾਵੇ। ਮੈਂ ਵੀ ਆ ਕੇ ਦੇਖਿਆ ਸੀਗਾ, ਅਸੀਂ ਹਾਂਜੀ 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 ਮੈਂ ਵੀ ਨਾਲ ਸੀਗਾ। ਹਾਂਜੀ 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 ਤੁਹਾਡੇ ਹੋ ਰਿਹਾ, ਬਹੁਤ ਚੰਗੀ ਗੱਲ ਆ, ਫਿਰ ਤੁਸੀਂ ਕਰੀਜ਼ੋ ਲਾਓ। ਤੁਸੀਂ ਵੈਸੇ ਖਾਦ ਕਾਫੀ ਪਾਉਂਦੇ ਹੋ, ਥੱਲੇ ਪਰਾਲੀ ਵੀ ਪਾਉਂਦੇ ਹੋ, ਉਹਦੇ ਕਰਕੇ ਵੀ ਫਰਕ ਪੈ ਸਕਦਾ ਵਾ। ਆਮ ਤੌਰ 'ਤੇ ਜੇਕਰ PH ਜ਼ਿਆਦਾ ਹੋਵੇ ਤਾਂ ਕਰੀਜ਼ੋ ਫਿਰ ਥੋੜ੍ਹੀ ਗਰੋਥ ਮਦਰੀ ਰਹਿ ਜਾਂਦੀ ਉਹਦੀ। ਦਰਅਸਲ ਇੱਕ ਗੱਲ ਹੋਰ ਹੈ, ਹਾਂਜੀ ਕਰੀਜ਼ੋ ਲਾਉਂਦੇ ਹਾਂ ਜੋ ਆਪਾਂ, ਹਾਂਜੀ ਸਾਡੇ ਇੱਥੇ ਮੇਨ ਸਾਡਾ ਰਿਵਾਜ਼ ਹੈ, ਅਸੀਂ ਟੋਏ ਦੀ ਪਿੱਕੀ ਬਦਲ ਦਿੰਦੇ ਹਾਂ ਬਾਗ ਲਾਉਂਦੇ। ਮੰਨ ਲਓ 4x4 ਦੇ ਜਾਂ 3 ਫੁੱਟ ਡੂੰਘੇ ਜਾਂ 4 ਫੁੱਟ ਡੂੰਘੇ ਅਸੀਂ ਕੱਢ ਕੇ ਸੈਂਡ ਜਾਂ ਹੋਰ ਬਹੁਤ ਮਿੱਟੀ ਲੈ ਕੇ ਪਾਉਂਦੇ ਜਿਹਨੂੰ ਕੀ ਬਦਲ ਪਾਉਣ ਨਾ ਲੱਗਿਆ, ਉਹਦੇ ਵਿੱਚ ਕਰੀਜ਼ੋ ਲਾਉਣ ਜਾਂ ਹੋਜੂਗਾ। ਸਰ ਜੇਕਰ PH 8 ਤੋਂ ਘੱਟ ਆ, ਵੈਸੇ ਜਿਵੇਂ ਡਾਕਟਰ ਸਾਹਿਬ ਦੱਸ ਰਿਹਾ, ਅਸੀਂ ਵੇਖਿਆ 8.5 ਤੱਕ ਵੀ ਹੋ ਜਾਂਦਾ ਵਾ ਕਰੀਜ਼ੋ, ਕੋਈ ਐਡੀ ਪ੍ਰੋਬਲਮ ਨਹੀਂ ਗੀ, ਪਰ ਯੂਨੀਵਰਸਿਟੀ ਦੀ ਮੋਟੀ ਸਿਫਾਰਿਸ਼ ਹੈ ਕਿ 8 ਤੋਂ ਘੱਟ PH ਦੇ ਵਿੱਚ ਅਸੀਂ ਕਰੀਜ਼ੋ ਲਾਈਏ, ਪਰ ਜ਼ਿਆਦਾ 'ਚ ਵੀ ਹੋ ਜਾਂਦਾ ਵਾ ਜੋ ਅਸੀਂ ਪ੍ਰੈਕਟੀਕਲੀ ਦੇਖਿਆ ਵਾ, 8.5 ਤੱਕ ਵੀ ਹੋ ਜਾਂਦਾ ਵਾ। ਸਾਲਟ ਨਾ ਹੋਵੇ ਵਿੱਚ, ਜੇਕਰ ਬਿਲਕੁਲ ਹੀ ਕਲਰ ਹੋਇਆ ਫਿਰ ਨਹੀਂ ਹੋਣਾ। ਹਾਂਜੀ, ਜੇਕਰ ਸਾਲਟ ਨਹੀਂ ਹੈਗਾ, ਕੈਲਸ਼ੀਅਮ ਕਾਰਬੋਨੇਟ ਨਹੀਂ ਹੈਗਾ ਤਾਂ ਹੋ ਜਾਏਗਾ।